ਤੇ ਅੱਜ ਦਾ ਵਲੌਗ ਹੈ ਕਿ ਤੁਹਾਨੂੰ ਟਾਈਟਲ ਤੋਂ ਪਤਾ ਲੱਗ ਗਿਆ ਹੋਣਾ ਕਿ ਯਾਰ ਆਪਣਾ ਬਾਈਕ ਹੋ ਗਿਆ ਹੈ ਖਰਾਬ। ਕਾਫੀ ਜ਼ਿਆਦਾ ਆਵਾਜ਼ ਆ, ਆਹ ਵਾਲੀ ਆਵਾਜ਼ ਆ। ਜਾ ਕੇ ਨਹੀਂ ਜੇ ਪੁੱਛਦੇ ਆ ਯਾਰ ਕੀ ਸੀਨ ਆ। ਮੈਂ ਇਹਨਾਂ ਨੂੰ ਕਾਲ ਕੀਤੀ ਸੀ ਬਟ ਮੈਨੂੰ ਕੋਈ ਕਾਲ ਬੈਕ ਆਈ ਨਹੀਂ ਹੈ। ਕਹਿੰਦੇ ਕਾਫੀ ਇਸ਼ੂ ਆ ਬਾਈਕ ਦੇ ਵਿੱਚ। ਮੈਂ ਦੱਸਣਾ ਤੁਹਾਨੂੰ ਭੁੱਲ ਗਿਆ ਕਿ ਇੱਧਰ ਦੇਖੋ ਕਿੰਨੀ ਕੁ ਸਪੇਸ ਆ ਬਾਈਕ ਦੇ ਵਿੱਚ ਐਂਡ ਇਸ ਸਾਈਡ ਤੋਂ ਬਹੁਤ ਆ। ਹੈਲੋ ਵੈਲਕਮ ਟੂ ਮਾਈ YouTube ਚੈਨਲ ਵਾਵੀ ਸਕਾਈ। ਹੋਪ ਤੁਸੀਂ ਸਾਰੇ ਜਣੇ ਵਧੀਆ ਹੋਗੇ, ਖੁਸ਼ ਹੋਗੇ। ਤੇ ਅੱਜ ਦਾ ਵਲੌਗ ਹੈ ਕਿ ਤੁਹਾਨੂੰ ਟਾਈਟਲ ਤੋਂ ਪਤਾ ਲੱਗ ਗਿਆ ਹੋਣਾ ਕਿ ਯਾਰ ਆਪਣਾ ਬਾਈਕ ਹੋ ਗਿਆ ਹੈ ਖਰਾਬ। ਪਤਾ ਨਹੀਂ ਕੀ ਹੋਇਆ, ਇੰਜਨ ਦੇ ਵਿੱਚੋਂ ਇੱਕ ਸਾਊਂਡ ਆ ਰਹੀ ਹੈ। ਬਾਈਕ ਵਧੀਆ ਚੱਲ ਰਿਹਾ ਬਟ ਇੰਜਨ ਦੇ ਵਿੱਚੋਂ ਇੱਕ ਸਾਊਂਡ ਆ ਰਹੀ ਹੈ ਜਿਹੜੀ ਕਿ ਬੜੀ ਇਰੀਟੇਟਿੰਗ ਜੀ ਆ। ਸੋ ਮੈਂ ਕੱਲ ਗਿਆ ਸੀਗਾ ਕੰਪਨੀ ਚੈੱਕ ਕਰਨ, ਫਤਿਹ ਮੋਟਰਸ ਮੇਰੇ ਘਰ ਦੇ ਬਾਹਰ ਹੀ ਹੈ ਬਿਲਕੁਲ। ਬਟ ਉੱਥੋਂ ਉਹ ਕਹਿੰਦੇ ਕਿ ਅੱਜ ਅਸੀਂ ਫ੍ਰੀ ਨਹੀਂ ਗਏ, ਕੱਲ੍ਹ ਆਇਓ। ਸੋ ਅੱਜ ਮੈਂ ਚੱਲਾਂ ਆਪਣਾ ਬਾਈਕ ਲੈ ਕੇ। ਤਕਰੀਬਨ ਟਾਈਮ ਹੋ ਗਿਆ 10:30 ਵਜੇ। 10 ਵਜੇ ਉਹਨਾਂ ਨੇ ਬੁਲਾਇਆ ਸੀ, ਆਲਰੇਡੀ ਅੱਧਾ ਘੰਟਾ ਲੇਟ ਆ। ਤੇ ਚਲੋ ਜੀ ਬਾਈਕ ਕਰਾਉਂਦੇ ਹਾਂ ਚੈੱਕ। ਪਹਿਲਾਂ ਮੈਂ ਤੁਹਾਨੂੰ ਇੱਕ ਸਾਊਂਡ ਸੁਣਾ ਦਿੰਦਾ ਜਿਹੜੀ ਆ ਰਹੀ ਸੀ। ਮੈਂ ਸਵੇਰ ਦਾ ਸਟਾਰਟ ਨਹੀਂ ਕੀਤਾ, ਦਿਸ ਇਜ਼ ਆਵਰ ਫਸਟ ਸਟਾਰਟ। ਸੋ ਆਵਾਜ਼ ਦੇਖਿਓ, ਚੈੱਕ ਕਰਿਓ। ਸੋ ਇਹ ਵਾਲੀ ਆਵਾਜ਼ ਆ ਰਹੀ ਹੈ ਆਪਣੇ ਬਾਈਕ ਦੇ ਵਿੱਚੋਂ। ਇਹ ਪਤਾ ਨਹੀਂ ਯਾਰ ਕਾਹਦੀ ਆਵਾਜ਼ ਆ। ਜੇ ਤੁਹਾਨੂੰ ਪਤਾ ਵਾ ਐਂਡ ਜੇ ਤੁਹਾਡੇ ਬਾਈਕ ਤੇ ਵੀ ਇਹ ਵਾਲੀ ਆਵਾਜ਼ ਆਈ ਹੈ, ਤੁਹਾਡੇ ਕੋਲ ਹਿਮਾਲਯਨ 450 ਹੈਗਾ ਵਾ ਐਂਡ ਸੇਮ ਇਹ ਆਵਾਜ਼ ਆਈ ਹੈ ਐਂਡ ਉਹ ਰੀਸੋਲਵ ਹੋ ਗਈ ਆ, ਤਾਂ ਪਲੀਜ਼ ਮੈਨੂੰ ਕਮੈਂਟ ਦੇ ਵਿੱਚ ਦੱਸਿਓ ਕਿ ਕਿੱਦਾਂ ਰੀਸੋਲਵ ਹੋਣੀ ਆ। ਬਾਕੀ ਮੈਂ ਕੰਪਨੀ ਲੈ ਕੇ ਚੱਲਣਾ, ਤੁਹਾਨੂੰ ਦੱਸ ਦਵਾਂ ਕਿ ਕੀ ਇਸ਼ੂ ਆ ਐਂਡ ਕਿੱਦਾਂ ਠੀਕ ਹੋਏਗਾ। ਸੋ ਮੈਂ ਪਹੁੰਚ ਗਿਆ ਜੀ ਫਤਿਹ ਮੋਟਰ ਰਾਇਲ ਐਨਫੀਲਡ ਐਂਡ ਆਪਣੀ ਅੱਜ ਦੀ ਸਵੇਰ ਦੀ ਅਪਾਇੰਟਮੈਂਟ ਸੀ। ਆਪਾਂ ਪਹੁੰਚ ਗਏ ਟਾਈਮ ਤੇ ਥੋੜ੍ਹਾ ਜਿਹਾ ਲੇਟ ਆ ਬਟ ਇਟਸ ਫਾਈਨ, ਮੁੰਡੇ ਚੰਗੇ ਆ। ਬਾਈਕ ਆਪਾਂ ਆਪਣਾ ਇੱਥੇ ਰਲਾਤਾ ਵਾ ਐਂਡ ਹੁਣ ਜੋਬ ਕਾਰਡ ਆਪਣਾ ਬਣ ਰਿਹਾ। ਜੋਬ ਕਾਰਡ ਬਣ ਕੇ 15 ਕੁ ਮਿੰਟ ਤੱਕ ਆਪਣੀ ਬਾਈਕ ਦੀ ਵਾਰੀ ਆਏਗੀ, ਫਿਰ ਆਪਾਂ ਦੇਖਦੇ ਹਾਂ ਕਿ ਕੀ ਇਸ਼ੂ ਹੈ। ਕੰਮ ਸਟਾਰਟ ਹੋ ਗਿਆ ਆਪਣੇ ਬਾਈਕ ਦਾ। ਲਾਈਕ ਮੇਨ ਇਹਨੇ ਟੈਂਕ ਐਂਡ ਸੀਟ ਕਵਰ ਵਗੈਰਾ ਲਾਤੇ। ਚੈੱਕ ਕਰੋ ਬਾਈਕ ਕਿੱਡੀ ਵੱਡੀ ਜੀ ਲੱਗ ਰਹੀ ਨਾ, ਤੇ ਬਿਨਾਂ ਟੈਂਕ ਤੋਂ ਨਹੀਂ। ਆਹ ਚੀਜ਼ਾਂ ਦੇ ਕਰਕੇ ਕਿੰਨਾ ਵੱਡਾ ਲੱਗ ਰਿਹਾ। ਸੋ ਇਹ ਸਾਰੀ ਚੀਜ਼ ਇੱਥੋਂ ਖੁੱਲ੍ਹ ਕੇ ਉਹ ਹੈੱਡ ਖੁੱਲ੍ਹੇਗਾ, ਫਿਰ ਉੱਥੋਂ ਚੈੱਕ ਹੋਏਗਾ। ਐਂਡ ਇਹ ਕਾਫੀ ਇਸ਼ੂ ਆ ਬਾਈਕ ਦੇ ਵਿੱਚ। ਮੈਂ ਦੱਸਣਾ ਤੁਹਾਨੂੰ ਭੁੱਲ ਗਿਆ ਕਿ ਇੱਧਰ ਦੇਖੋ ਕਿੰਨੀ ਕੁ ਸਪੇਸ ਆ ਬਾਈਕ ਦੇ ਵਿੱਚ ਐਂਡ ਇਸ ਸਾਈਡ ਤੋਂ ਬਹੁਤ ਆ। ਸਾਰੇ ਕੁਝ ਦੇਖਣ 'ਚ ਥੋੜ੍ਹਾ ਟੇਢਾ ਲੱਗ ਰਿਹਾ ਕਿ ਹਾਂ ਵੀ ਇੱਥੇ ਕੁਛ ਹੈਗਾ। ਇਹ ਮੈਨੂੰ ਪਤਾ ਨਹੀਂ ਲੱਗਣ ਦਿਆ ਕਿ ਕਦ ਤੋਂ ਹੋ ਰਿਹਾ ਇਹ ਚੀਜ਼। ਇੱਦਾਂ ਐਜ਼ ਸੱਚ ਐਕਸੀਡੈਂਟ ਤਾਂ ਕੋਈ ਹੋਇਆ ਨਹੀਂ ਆਪਣੇ ਬਾਈਕ ਦਾ, ਬਟ ਇਹ ਚੀਜ਼ ਜਾਂ ਤਾਂ ਆਹ ਚੀਜ਼ ਲੂਜ਼ ਆ ਜਾਂ ਪਤਾ ਨਹੀਂ ਕੀ ਹੈ। ਲੈਟਸ ਸੀ ਕੀ ਸੀਨ ਹੈ। ਬੇਸਿਕਲੀ ਹੁਣ ਬਾਈਕ ਦਾ ਕੀ ਕਰਨ ਲੱਗੇ ਆ ਕਿ ਬਾਈਕ ਦਾ ਪਹਿਲਾਂ ਇਹਨਾਂ ਨੇ ਟੈਂਕ ਰਿਮੂਵ ਕੀਤਾ, ਟੈਂਕ ਰਿਮੂਵ, ਸੀਟ ਰਿਮੂਵ ਕਰਕੇ ਦੈਨ ਜਿਹੜਾ ਫਿਲਟਰ ਵਾਲਾ ਏਰੀਆ ਵਾ, ਫਿਲਟਰ ਵਾਲਾ ਏਰੀਆ ਰਿਮੂਵ ਕਰਕੇ ਨੀਚੋਂ ਆਪਣਾ ਪੂਰਾ ਆ ਜਾਂਦਾ ਜੀ ਇੰਜਨ ਦਿਖਦਾ ਵਾ। ਫਿਰ ਇੰਜਨ ਦੇ ਉੱਤੇ ਉਹਨਾਂ ਨੇ ਹੈੱਡ ਜਿਹੜਾ ਹੁੰਦਾ ਨਾ ਇੰਜਨ ਦਾ ਹੈੱਡ, ਉਹ ਰਿਮੂਵ ਕਰਕੇ ਦੈਨ ਅੰਦਰ ਜਿਹੜੀ ਹੈ ਨਾ ਸਪਰਾਊਟਸ, ਪਤਾ ਨਹੀਂ ਇੱਦਾਂ ਕਰਕੇ ਕੁਝ ਚੀਜ਼ ਦਾ ਨਾਮ ਲੈਂਦੇ ਆ, ਮੈਨੂੰ ਪਤਾ ਨਹੀਂ। ਬਟ ਉਹ ਉਹਨਾਂ ਨੇ ਚੈੱਕ ਕਰਨੀ ਹੈ ਕਿ ਹਾਂ ਵੀ ਉਹਨੂੰ ਕੀ ਇਸ਼ੂ ਆਇਆ ਵਾ, ਜਾਂ ਮਤਲਬ ਇੰਜਨ ਦੇ ਵਿੱਚ ਹੋਰ ਕੋਈ ਇਸ਼ੂ ਤਾਂ ਨਹੀਂ ਆ। ਥੋੜ੍ਹਾ ਇੱਕ ਸਾਈਡ ਨੂੰ ਵੀ ਖਿੱਚ ਰਿਹਾ ਬਾਈਕ, ਲਾਈਕ ਰਾਈਟ ਹੈਂਡ ਸਾਈਡ ਨੂੰ ਵੀ ਬਾਈਕ ਜਾਂਦਾ ਵਾ। ਜੇ ਤੁਸੀਂ ਮਤਲਬ ਘੁੱਟ ਕੇ ਨਾ ਫੜ ਕੇ ਰੱਖੋ ਤਾਂ ਉਹ ਵੀ ਇਸ਼ੂ ਆ ਰਿਹਾ ਵਾ। ਤੇ ਐਂਡ ਤੁਹਾਨੂੰ ਟਾਇਰ ਦਾ ਵੀ ਦਿਖਾਇਆ। ਹੁਣ ਪਤਾ ਨਹੀਂ ਕਿ ਇਹ ਇਸ਼ੂ ਸਾਰਾ ਇੱਕ ਹੀ ਇਸ਼ੂ ਆ ਕਿ 1 2 3 ਇਸ਼ੂ ਸਾਰੇ ਇਕੱਠੇ ਹੋ ਗਏ ਆ। ਸੋ ਪਹਿਲੀ ਵਾਰ ਬਾਈਕ ਨੂੰ ਇੱਦਾਂ ਖੁੱਲਦਾ ਦੇਖ ਕੇ ਨਾ ਬੜਾ ਹੋਰ ਤਰ੍ਹਾਂ ਲੱਗ ਰਿਹਾ। ਲਾਈਕ ਬਾਈਕਰਸ ਫੀਲ ਕਰ ਸਕਦੇ ਆ ਕਿ ਜਦੋਂ ਬਾਈਕ ਨੂੰ ਕੁਛ ਹੁੰਦਾ ਨਾ, ਸੋ ਸਾਨੂੰ ਡਰ ਜਿਹਾ ਤੇ ਇੱਕ ਨਾ ਟੈਨਸ਼ਨ ਜਿਹੇ ਵਾਲਾ ਮਾਹੌਲ ਬਣਿਆ ਰਹਿੰਦਾ ਕਿ ਯਾਰ ਕੀ ਹੋ ਗਿਆ। ਸੋ ਦੇਖਦੇ ਹਾਂ ਕੀ ਹੁੰਦਾ ਹੁਣ ਬਾਈਕ ਦਾ। ਹਜੇ ਲੱਗੂਗਾ ਥੋੜ੍ਹਾ ਟਾਈਮ, ਮੈਂ ਤੁਹਾਨੂੰ ਨਾਲ ਅਪਡੇਟ ਦਿੰਦਾ ਰਹੂੰਗਾ। ਸੋ ਇਹ ਹੈ ਜੀ ਮੇਨ ਚੀਜ਼ ਜਿਹੜੀ ਇੰਜਨ ਦਾ ਹੈੱਡ ਆ, ਇਹਨੂੰ ਰਿਮੂਵ ਕਰਕੇ ਅੰਦਰੋਂ ਆਪਾਂ ਨੂੰ ਸਾਰਾ ਇੰਜਨ ਦਾ ਦਿਖ ਜਾਏਗਾ ਕਿ ਕਿਹੜੀ ਚੀਜ਼ ਕਿੱਥੇ ਹੈਗੀ ਆ ਐਂਡ ਕਿਹੜੀ ਚੀਜ਼ ਖਰਾਬ ਹੋ ਸਕਦੀ ਹੈ ਐਂਡ ਕਿੱਥੋਂ ਆਵਾਜ਼ ਆ ਰਹੀ ਹੈ। ਸੋ ਇਹ ਹੁਣ ਚੈੱਕ ਕਰਾਂਗੇ। ਤੁਹਾਨੂੰ ਮੈਂ ਦਿਖਾਉਣਾ ਹੁਣ ਇੱਥੋਂ ਪ੍ਰੋਪਰ ਆਏਗਾ। ਆਹ ਦੇਖੋ ਬਣ ਜਾਂਦਾ ਸਾਰਾ ਜਿਹੜਾ ਤੁਸੀਂ ਆਇਲ ਦੇਖ ਰਹੇ ਇੰਜਨ ਆਇਲ ਉੱਤੇ ਤੱਕ ਆਇਆ ਹੋਇਆ ਸਾਰਾ ਘੁੰਮਦਾ ਜਿਹੜਾ। ਐਂਡ ਹੁਣ ਆਵਾਜ਼ ਕਾਹਤੋਂ ਆ ਰਹੀ ਹੈ ਐਂਡ ਕਿੱਥੋਂ ਆ ਰਹੀ ਹੈ ਇਹ ਚੈੱਕ ਕਰਨਾ। ਐਂਡ ਬੈਸਟ ਪਾਰਟ ਇਹ ਹੋਇਆ ਕਿ ਆਪਾਂ ਆਪਣੀ ਬਾਈਕ ਦੇ ਕਰਾਈ ਹੋਈ ਹੈ ਐਕਸਟੈਂਡ ਵਾਰੰਟੀ। ਮਤਲਬ ਐਕਸਟੈਂਡ ਵਾਰੰਟੀ ਦੇ ਵਿੱਚ ਕੀ ਹੁੰਦਾ ਵਾ ਕਿ ਬਾਈਕ ਦੇ ਜਿਹੜੇ ਹੋਰ ਵੀ ਪਾਰਟ ਹੁੰਦੇ ਨਾ, ਜਿਹੜੇ ਤੁਹਾਡੀ ਵਾਰੰਟੀ ਦੇ ਵਿੱਚ ਨਹੀਂ ਕਵਰ ਹੁੰਦੇ, ਜੇ ਤੁਸੀਂ ਐਕਸਟੈਂਡ ਵਾਰੰਟੀ ਕਰਾਉਂਦੇ ਹੋ ਰਾਇਲ ਐਨਫੀਲਡ ਤੋਂ, ਤੇ ਤੁਹਾਡੇ ਉਹ ਵੀ ਪਾਰਟ ਘੱਟੋ ਘੱਟ ਤੁਸੀਂ ਲਾ ਲਓ 1.5 ਲੱਖ ਦੇ ਪਾਰਟ ਆ ਨਾ, ਜਿਹੜੇ ਇੰਜਨ ਦੇ ਜਾਂ ਹੋਰ ਵੀ ਛੋਟੇ ਪਾਰਟ ਹੁੰਦੇ ਆ ਜਿਹੜੇ ਕਵਰ ਨਹੀਂ ਹੁੰਦੇ। ਇੰਸ਼ੋਰੈਂਸ ਦੇ ਵਿੱਚ ਵੀ ਨਹੀਂ ਹੁੰਦੇ ਕਵਰ ਐਂਡ ਗਰੰਟੀ ਦੇ ਵਿੱਚ ਵੀ ਨਹੀਂ ਹੁੰਦੇ। ਆਪਣੀ ਐਕਸਟੈਂਡ ਵਾਰੰਟੀ ਦੇ ਵਿੱਚ ਉਹ ਚੀਜ਼ਾਂ ਕਵਰ ਹੋ ਜਾਂਦੀਆਂ। ਸੋ ਜਦੋਂ ਵੀ ਤੁਸੀਂ ਨਵਾਂ ਬਾਈਕ ਲਓ ਨਾ, ਟਰਾਈ ਕਰਿਆ ਕਰੋ ਕਿ ਤੁਸੀਂ ਐਕਸਟੈਂਡ ਵਾਰੰਟੀ ਕਰਾ ਲਓ। ਥੋੜ੍ਹਾ ਜਿਹਾ ਤੁਹਾਨੂੰ ਕੋਸਟਲੀ 10-12 ਹਜ਼ਾਰ ਰੁਪਈਆ ਪਏਗਾ, ਬਟ ਉਹਦੇ ਨਾਲ ਫਾਇਦਾ ਕੀ ਹੋ ਜਾਏਗਾ ਕਿ ਤੁਹਾਨੂੰ ਘੱਟੋ ਘੱਟ ਤੁਹਾਡੀ ਬਾਈਕ ਜੇ 3 ਲੱਖ ਦੀ ਹੈ ਨਾ,
1.5 ਲੱਖ ਦੇ ਪਾਰਟ ਤੁਹਾਨੂੰ ਫ੍ਰੀ 'ਚ ਹੋ ਜਾਣਗੇ ਜਿਹੜੀ ਐਕਸਟੈਂਡ ਵਾਰੰਟੀ ਦੇ ਨਾਲ। ਸੋ ਆਪਣੀ ਉਹ ਵੀ ਹੋਈ ਪਈ ਆ, ਜੇ ਕੋਈ ਇਸ਼ੂ ਆਉਂਦਾ ਵੀ ਪਹਿਲੀ ਗੱਲ ਰੱਬ ਨਾ ਕਰੇ ਕੋਈ ਵੀ ਇਸ਼ੂ ਆਪਣੀ ਬਾਈਕ 'ਚ ਆਵੇ, ਬਾਈਕ ਆਪਣੀ ਸਾਰੀ ਸਹੀ ਰਹੇ, ਬਟ ਜੇ ਕੋਈ ਆਉਂਦਾ ਵੀ ਹੈ ਤਾਂ ਆਪਣਾ ਇਸ਼ੂ कवर हो जाएगा। मैं ਤੁਹਾਨੂੰ ਦਿਖਾਣਾ ਇੱਦਾਂ ਹੁੰਦੀ एक्सटेंड वारंटी, इन्होंने लिखा है ना अगर आपके पास आपकी बाइक की एक्सटेंड वारंटी है तो आपका टोटल 1,70,500 का बचाव हो सकता है। सो ये वाले पार्ट है जिदा सिलेंडर हैड, सिलेंडर ब्लॉक, क्रैक स्टार्ट एंड गेयर असैंबली, आ सारिया जिहड़ियां चीज़ां तुसीं देख पा रहे हो ना, ये सारियां विच कवर होंदियां, जिद्दां स्प्रे क्लच भी हुंदा, मतलब ਉਹ ਚੀਜ਼ਾਂ ਹੀ ਕਵਰ ਹੁੰਦੀਆਂ, ਬਟ ਉੱਦਾਂ ਤੁਹਾਡੀ ਬਾਈਕ 'ਚ ਇਹ ਚੀਜ਼ਾਂ ਕਵਰ ਨਹੀਂ ਕਰਕੇ ਦਿੰਦੇ, ਨਾ ਇੰਸ਼ੋਰੈਂਸ 'ਚ ਨਾ ਗਰੰਟੀ ਦੇ ਵਿੱਚ। ਸੋ ਐਕਸਟੈਂਡ ਵਾਰੰਟੀ ਬਹੁਤ ਜ਼ਰੂਰੀ। ਸੋ ਯਾਰ ਜਿਹਦਾ ਡਰ ਸੀ ਉਹੀ ਗੱਲ ਹੋ ਗਈ, ਆਪਣਾ ਬਾਈਕ ਦਾ ਇਸ਼ੂ ਹੋ ਗਿਆ ਥੋੜਾ ਜਿਹਾ ਵੱਡਾ। ਲਾਈਕ ਇਹ ਇਸ਼ੂ ਆ ਹੀ ਰਿਹਾ ਵਾ ਆਲਮੋਸਟ, ਜਿਹੜੇ 2024 'ਚ ਬਾਈਕ ਆਏ ਨਾ 2025 ਜਿਹੜੇ ਹੈ ਉਹਨਾਂ 'ਚ ਇਹ ਇਸ਼ੂ ਨਹੀਂ ਆ ਰਿਹਾ, ਬਟ ਜਿਹੜੇ 2024 ਵਿੱਚ ਨਾ ਉਹਨਾਂ ਦੇ ਵਿੱਚ ਇਸ਼ੂ ਆ ਰਿਹਾ। ਮੈਂ ਰਾਤੀ ਵੀ ਸਰਚ ਆਊਟ ਕਰਦਾ ਰਿਹਾ ਕਿ ਇੰਜਨ ਨੋਇਸ ਦਾ ਕੀ ਇਸ਼ੂ ਆ। ਸੋ ਉਹਦੇ ਵਿੱਚ ਹੁਣ ਪਤਾ ਲੱਗਾ ਵਾ ਕਿ ਜਿਹੜਾ ਇੰਜਨ ਦਾ ਹੈਡ ਹੀ ਇਹਦਾ ਚੇਂਜ ਹੋਏਗਾ, ਮਤਲਬ ਜਿਹੜਾ ਇੰਜਨ ਦੇ ਉੱਤੇ ਹੈਡ ਹੁੰਦਾ ਨਾ, ਉੱਤੇ ਵਾਲਾ ਜਿੰਨਾ ਵੀ ਏਰੀਆ ਵਾ ਉਹ ਜਿਹੜੇ ਵੀ ਪਾਰਟਸ ਵਗੈਰਾ ਹੁੰਦੇ ਉਹ ਸਾਰਾ ਹੀ ਚੇਂਜ ਹੋਏਗਾ, ਫਿਰ ਇਹ ਹੋਏਗਾ, ਮਤਲਬ ਪ੍ਰੋਬਲਮ ਸੋਲਵ ਹੋਏਗੀ। ਹੁਣ ਕੀ ਹੋਏਗਾ, ਇਹ ਬਾਈਕ ਹੋ ਗਿਆ ਆਪਣਾ ਪੈਕ ਦੁਬਾਰਾ ਤੋਂ ਉਹਨਾਂ ਨੇ ਸਾਰੀਆਂ ਚੀਜ਼ਾਂ ਕਰਤੀਆਂ, ਬਾਈਕ ਰਹੇਗਾ ਇੱਥੇ, ਬਾਈਕ ਦੀ ਬਣੇਗੀ ਵੀਡੀਓ, ਉਹ ਜਾਏਗੀ ਕੰਪਨੀ ਦੇ, ਕੰਪਨੀ ਵਾਲੇ ਦੱਸਣਗੇ ਕੀ ਇਸ਼ੂ ਆ, ਠੀਕ ਹੈ ਜੀ। ਫਿਰ ਉਹ ਉੱਧਰੋਂ ਆਪਣੇ ਵੱਲੋਂ ਪਾਰਟ ਭੇਜਣਗੇ ਤਾਂ ਫਿਰ ਇਹ ਪ੍ਰੋਸੀਜਰ ਹੋਏਗਾ। ਸੋ ਲੰਬਾ ਚੌੜਾ ਕੰਮ ਆ, ਬਾਈਕ ਇੱਥੇ ਖੜ ਗਈ ਆ, ਹੁਣ ਆਪਾਂ ਨੂੰ ਇਹ ਅਪਡੇਟ ਦੇਣਗੇ ਸ਼ਾਮ ਤੱਕ ਜਾਂ ਕੱਲ੍ਹ ਤੱਕ ਕਿ ਕੀ ਮਤਲਬ ਕੰਪਨੀ ਵਾਲਿਆਂ ਨੇ ਕਿਹਾ ਵਾ। ਸੋ ਇਸ ਵਕਤ ਆਪਣੀ ਜਿਹੜੀ ਬਾਈਕ ਆ ਹੁਣ ਹੋ ਰਹੀ ਹੈ ਇੱਧਰੋਂ ਪੈਕ, ਸਾਰੀਆਂ ਚੀਜ਼ਾਂ ਦੁਬਾਰਾ ਲਾਤੀਆਂ। ਇਹਦੇ ਮੇਨ ਇਹਨਾਂ ਨੇ ਚੈੱਕ ਕਰਨਾ ਹੀ ਆ, ਜਿੱਦਾਂ ਟੇਪਟ ਕਹਿੰਦੇ ਆ ਜਾਂ ਇਹਦੇ ਵਿੱਚ ਹੁੰਦੀਆਂ ਸਿੰਮਾਂ, ਸੋ ਮੇਨ ਉਹ ਚੈੱਕ ਕਰਨਾ ਸੀਗਾ ਕਿ ਉਹ ਤਾਂ ਨਹੀਂ ਖਰਾਬ, ਬਟ ਉਹ ਠੀਕ ਆ। ਸੋ ਆਹ ਜਿਹੜਾ ਇੰਨਾ ਪਾਰਟ ਆ ਨਾ, ਇੱਥੋਂ ਲੈ ਕੇ ਇੱਥੇ ਤੱਕ, ਇੰਨਾ ਇੱਥੋਂ ਲੈ ਕੇ ਇੱਥੇ ਤੱਕ ਆ ਤੁਸੀਂ ਦੇਖ ਸਕਦੇ ਹੋ, ਇਹ ਚੇਂਜ ਹੋਏਗਾ ਜੇ ਇਸ਼ੂ ਵੱਡਾ ਹੋਇਆ। ਤੇ ਇਹ ਹੁਣ ਕੰਪਨੀ ਵਾਲਿਆਂ ਨੂੰ ਵੀਡੀਓ ਜਾਏਗੀ ਇਹਦੀ ਨੋਇਸ ਦੀ, ਫਿਰ ਚੈੱਕ ਕਰਾਂਗੇ ਕੀ ਆ। ਜੇ ਤੁਹਾਨੂੰ ਕੁਝ ਪਤਾ ਵਾ ਤਾਂ ਪਲੀਜ਼ ਕਮੈਂਟ ਕਰਕੇ ਮੈਨੂੰ ਦੱਸਿਓ। The next day. ਸੋ ਅੱਜ ਹੈ ਜੀ ਦੂਜਾ ਦਿਨ ਆਪਣੇ ਬਾਈਕ ਦਾ ਕਿ ਠੀਕ ਹੋਇਆ ਕਿ ਜੇ ਨਹੀਂ। ਸੋ ਆਪਾਂ ਜਾ ਕੇ ਪੁੱਛਦੇ ਹਾਂ ਹੁਣ ਫਤਿਹ ਮੋਟਰਸ ਨੂੰ ਕਿ ਬਾਈਕ ਆਪਣੇ ਦਾ ਮਤਲਬ ਕੀ ਪ੍ਰੋਸੈਸ ਚੱਲ ਦਿੰਦੇ ਆ। ਉਹਨਾਂ ਨੇ ਕਹਿੰਦੇ ਵੀ ਇਹੀ ਕਿ ਕੱਲ ਮੇਲ ਭੇਜਣੀ ਆ, ਮੇਲ ਭੇਜਦੇ ਫਿਰ ਪਤਾ ਲੱਗੇਗਾ ਕਿ ਕੀ ਸੀਨ ਆ, ਮਤਲਬ ਕੀ ਕੰਪਨੀ ਵਾਲੇ ਕਹਿੰਦੇ ਆ। ਸੋ ਅੱਜ ਦੀ ਸਵਾਰੀ ਆਪਣੀ ਆ ਰਹੀ ਐਕਟਿਵਾ, ਚੱਲਦੇ ਆ ਐਕਟਿਵਾ ਤੇ। ਗਰਮੀ ਬਹੁਤ ਜ਼ਿਆਦਾ ਅੱਜ, ਗਰਮੀ ਬਹੁਤ ਜ਼ਿਆਦਾ, ਤੇ ਬਟ ਇਹ ਹੈ ਕਿ ਸ਼ੂਗਰ ਲੱਗ ਹੀ ਜਾਣਾ। ਆਪਾਂ ਨਿਕਲਦੇ ਆ ਤੇ ਚੱਲਦੇ ਆ, ਲਾ ਲਈਏ ਯਾਰ, ਲੈਟਸ ਗੋ। ਰੈਡੀ ਆਪਣੀ ਐਕਟਿਵਾ, ਇਹ ਤਾਂ ਏਡੀ ਹਲਕੀ ਜਿਹੀ ਲੱਗਦੀ ਨਾ, ਬੱਚਾ ਜੀ ਲੱਗਦੀ ਬਾਈਕ ਚਲਾ ਕੇ। ਉਹ ਯਾਰ ਦਰਵਾਜ਼ਾ ਬੰਦ ਰਹਿ ਗਿਆ, ਖੁੱਲਾ ਰਹਿ ਗਿਆ, ਸੌਰੀ। ਲੈਟਸ ਗੋ। ਐਕਟਿਵਾ ਦੇ ਵਲੌਗ ਕਰ ਰਹੇ, ਪਹਿਲਾਂ ਮੋਟੋ ਵਲੌਗਿੰਗ ਹੁੰਦੀ, ਹੁਣ ਐਕਟਿਵਾ ਵਲੌਗਿੰਗ ਹੋਣੀ। ਮੈਂ ਕਿਹਾ ਗਿਆ ਤੇ ਇਹ ਵੀ ਮੋਟੋ ਦੇ ਵਿੱਚ ਹੀ ਆਂਦਾ, ਬਟ ਹਾਊਸ ਦਾ ਵਿਊ ਬਸ ਆ ਲਾਗੇ ਜੀ ਜਾਣਾ ਆਪਾਂ ਆਪਣੇ ਘਰ ਤੋਂ, ਇਹ ਫਾਇਦਾ ਆਪਾਂ ਨੂੰ। ਸਾਹਮਣੇ ਬਿਲਕੁਲ ਆਪਣੇ ਆਇਆ ਨਾ ਰਾਇਲ ਐਨਫੀਲਡ ਦਾ ਸ਼ੋਰੂਮ। ਲਓ ਜੀ ਪਹੁੰਚ ਗਏ ਰਾਇਲ ਐਨਫੀਲਡ ਵਾਲਿਆਂ ਦੇ, ਇੱਥੇ ਲਾਣੇ ਆਪਣੀ ਐਕਟਿਵਾ ਬੁਲਟਾਂ ਦੇ ਵਿੱਚ। ਜਾ ਕੇ ਨਹੀਂ ਜੇ ਪੁੱਛਦੇ ਆ ਯਾਰ ਕੀ ਸੀਨ ਆ। ਮੈਂ ਇਹਨਾਂ ਨੂੰ ਕਾਲ ਕੀਤੀ ਸੀ ਬਟ ਮੈਨੂੰ ਕੋਈ ਕਾਲ ਬੈਕ ਆਈ ਨਹੀਂ ਹਜੇ ਤੱਕ। ਹੁਣ ਕਿਰਪਾਲ ਭਾਜੀ ਹੋਏ ਤਾਂ ਉਹਨਾਂ ਨੂੰ ਪੁੱਛਦੇ ਆ ਕਿ ਹੋਇਆ ਕੁਛ ਆਪਣਾ ਕੰਮ ਕਿ ਨਹੀਂ। ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਚਾਲ ਭਾਜੀ, ਠੀਕ ਹੋ? ਗੁੱਡ ਲੱਗਾ ਹੋਇਆ ਇੱਦਾਂ ਆਈ ਕੋਈ ਮੇਲ ਨਹੀਂ ਇਹਦਾ ਹੀ ਕਰਦੇ ਮੈਂ ਤੈਨੂੰ ਮੇਲ ਜਾਣੀ ਆ ਹਜੇ ਇਹਨਾਂ ਅੱਛਾ ਜੀ। ਅਜੇ ਤਾਂ ਫੋਨ ਖਲਾਈਆ ਜੋ ਵੀ ਕਰਦੇ ਬੰਦ ਜਿੱਦਾਂ ਕਿ ਕੀ ਸੀਨ ਲੱਗਦਾ ਕਰਮਜੀਤ ਕੀ ਲੱਗਦਾ ਭਾਜੀ? ਕਹਿੰਦੇ ਚੇਂਜ ਕਰਕੇ ਦੇਖੋ ਕੀ ਕਹਿੰਦੇ। ਟੈਪਟਾਂ ਚੇਂਜ ਕਰਨੀਆਂ ਕਿ ਸੈੱਟ ਕਰਕੇ ਦੇਖੋ? ਸਿੰਮਾਂ ਚੇਂਜ ਕਰਕੇ ਦੇਖੋ ਪਹਿਲਾਂ। ਦਿੱਤੀਆਂ ਨਵੀਆਂ ਅੱਛਾ ਆ ਗਏ ਭਾਜੀ ਅੱਜ। ਸੋ ਅੱਜ ਦਾ ਸੀਨ ਆਪਣਾ ਇਹ ਆ ਕਿ ਬਾਈਕ ਥੋੜ੍ਹਾ ਬਹੁਤਾ ਦੇ ਕੰਮ ਸ਼ੁਰੂ ਹੋਇਆ, ਮਤਲਬ ਕੱਲ੍ਹ ਆਪਾਂ ਨੂੰ ਪ੍ਰੋਬਲਮ ਪਤਾ ਲੱਗ ਗਈ, ਅੱਜ ਪ੍ਰੋਬਲਮ ਦਾ ਹੱਲ ਹੋਣਾ ਸ਼ੁਰੂ ਕਰ ਦਿੱਤਾ, ਵਿਚ ਇਜ਼ ਗੁੱਡ ਮੁੰਡਾ, ਨਾਈਸ ਮੁੰਡਾ ਹੈ।
ਸੋ ਕੰਮ ਇਹ ਹੋਇਆ ਹੈ ਅੱਜ ਕਿ ਇਹਦੇ ਵਿੱਚ ਨੀਚੇ ਹੁੰਦੀਆਂ ਟੈਪਟਾਂ ਜਾਂ ਇਹਨੂੰ ਕਹਿੰਦੇ ਆ ਸਿੰਮਾਂ। ਇਹਦੇ ਵਿੱਚ ਸਿੰਮਾਂ ਆਉਂਦੀਆਂ ਬਟ ਉੱਦਾਂ ਨੂੰ ਟੈਪਟਾਂ ਕਹਿੰਦੇ। ਸੋ ਹਜੇ ਉਹ ਚੇਂਜ ਕਰਕੇ ਦੇਖ ਰਹੇ ਆ, ਜੇ ਤਾਂ ਉਹਦੇ ਨਾਲ ਹੋ ਗਿਆ ਠੀਕ ਆ, ਨਹੀਂ ਤਾਂ ਫਿਰ ਜਾਏਗੀ ਕੰਪਨੀ ਨੂੰ ਮੇਲ ਕਿ ਕੀ ਅਪਡੇਟ ਆਉਂਦਾ। ਮੇਨ ਚੀਜ਼ ਜਿੰਨਾ ਚੈੱਕ ਹੋਣਾ ਵਾ ਕਿ ਹਾਂ ਬਾਈਕ ਦਾ ਇਸ਼ੂ ਸਹੀ ਹੋਇਆ ਕਿ ਨਹੀਂ। ਬਿਕੋਜ਼ ਹੁਣ ਇਹਨਾਂ ਨੇ ਮੇਨ ਜਿਹੜਾ ਵਾ ਸਿੰਮਾਂ ਚੇਂਜ ਕਰ ਦਿੱਤੀਆਂ, ਬਟ ਉਹ ਸਿੰਮਾਂ ਦੀ ਸੈਟਿੰਗ ਆਈ ਹੈ ਅੰਦਰ ਕਿ ਨਹੀਂ ਆਈ ਸਹੀ ਤਰੀਕੇ ਨਾਲ, ਉਹ ਚੈੱਕ ਕਰਦੇ ਪਏ ਹੁਣ। ਸੋ ਲੰਚ ਤੋਂ ਬਾਅਦ ਲੰਚ ਹੋ ਗਿਆ ਸੀਗਾ ਘੰਟਾ ਕੁ ਤੇ ਮੈਂ ਵੀ ਘਰੇ ਚਲ ਗਿਆ ਸੀ। ਲੰਚ ਦੇ ਬਾਅਦ ਤੋਂ ਇਹ ਅਪਡੇਟ ਆ ਕਿ ਪੈਕ ਕਰ ਦਿੱਤਾ ਵਾ। ਹੁਣ ਉਹਨੂੰ ਚੈੱਕ ਕਰਾਂਗੇ ਕਿ ਉਹਦੇ ਵਿੱਚ ਦੁਬਾਰਾ ਆਵਾਜ਼ ਆ ਰਹੀ ਹੈ ਕਿ ਨਹੀਂ ਹੈ। ਇਹਦਾ ਕੀ ਚੇਂਜ ਕੀਤਾ, ਇਹਦੀਆਂ ਚੇਂਜ ਕੀਤੀਆਂ ਜੀ ਆਪਾਂ ਸਿੰਮਾਂ ਚੇਂਜ ਹੋਈਆਂ ਇਹਦੀਆਂ, ਜਿਹਨੂੰ ਟੈਪ ਤੇ ਵੀ ਗਿਆ ਜਾਂਦਾ। ਸੋ ਦੇਖਦੇ ਹਾਂ ਹੁਣ ਕਿ ਪ੍ਰੋਬਲਮ ਸੋਲਵ ਹੋਈ ਕਿ ਨਹੀਂ। ਆਪਣੀ ਬਾਈਕ ਲੱਗੀ ਹੈ ਇੱਧਰ, ਲੈਟ ਸੀ ਜੇ ਹੋ ਗਿਆ ਕਿ ਨਹੀਂ। ਇੱਧਰੋਂ ਆਹ ਚੀਜ਼ ਪੈਕ ਕਰਤੀ ਜਿਹੜੀ ਮੈਂ ਤੁਹਾਨੂੰ ਦਿਖਾਈ ਸੀ ਕਿ ਖੁੱਲੀ ਹੈ ਪਹਿਲਾਂ, ਪੈਕ ਹੋ ਗਈ। ਹੁਣ ਚੈੱਕ ਕਰਦੇ ਹਾਂ ਸਟਾਰਟ ਕਰਕੇ। ਚਲੋ ਜੀ, ਇੱਧਰ ਟੈਂਕ ਵੀ ਲੱਗ ਗਿਆ, ਥੱਲੋਂ ਸਾਰੀ ਫਿਟਿੰਗ ਲਾਤੀ ਹੈ, ਜਿਹੜੀ ਚੀਜ਼ ਖੋਲੀ ਸੀ ਸਭ ਫਿੱਟ ਕਰ ਦਿੱਤੀ। ਲੈਟਸ ਸੀ, ਵੇਟ ਫॉर द 2 ਮਿੰਟਸ ਓਨਲੀ ਐਂਡ ਦੇਖਦੇ ਹਾਂ। ਆਈ ਹੋਪਫੁਲੀ ਆਵਾਜ਼ ਠੀਕ ਹੋ ਹੀ ਗਈ ਹੋਵੇ ਯਾਰ, ਕੋਈ ਚੱਕਰ ਨਾ ਪਵੇ, ਕੋਈ ਮਤਲਬ ਪਾਰਟ ਵਗੈਰਾ ਦਾ ਸੀਨ ਨਾ ਹੋਵੇ। ਲੈਟਸ ਸੀ, ਬਾਕੀ ਦੇਖਦੇ ਹਾਂ। ਚਲੋ ਜੀ, ਫਾਈਨਲੀ ਆਫਟਰ 2 ਡੇਜ਼ ਆਪਣਾ ਬਾਈਕ ਸਟਾਰਟ ਹੋਣ ਲੱਗਾ ਵਾ। ਰਿਪੇਅਰਿੰਗ ਵਗੈਰਾ ਆਪਣੇ ਵੱਲੋਂ ਬੈਸਟ ਕਰ ਦਿੱਤੀ ਆ ਐਂਡ ਹੁਣ ਦੇਖਦੇ ਹਾਂ, ਹੋਪ ਸਭ ਕੁਝ ਸਹੀ ਜਾਵੇ। ਗੋਇੰਗ ਟੂ ਬੀ ਸਟਾਰਟ ਹੇਅਰ ਐਂਡ ਆਪਾਂ ਇੱਥੇ ਥੋੜਾ ਫੋਕਸ ਰੱਖਦੇ ਹਾਂ ਤੇ ਆਵਾਜ਼ ਆਉਂਦੀ ਆ ਰਹੀ ਕਾਫੀ ਜ਼ਿਆਦਾ ਆਵਾਜ਼ ਆ। ਆਹ ਵਾਲੀ ਆਵਾਜ਼ ਆ ਇਹ ਡਿਸਟਰਬ ਕਰਦੀ। ਇੱਦਾਂ ਲੱਗ ਰਿਹਾ ਕਿ ਕੁਛ ਨਾ ਅੰਦਰ ਖੜਕ ਰਿਹਾ ਹੁੰਦਾ ਨਾ, ਠਕ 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 ਠਕ। ਬਹੁਤ ਜ਼ਿਆਦਾ ਆਵਾਜ਼ ਆ, ਹਜੇ ਵੀ ਬਹੁਤ ਆਵਾਜ਼ ਆ। ਮਤਲਬ ਆਹੀ ਆਵਾਜ਼ ਸੀ ਜਿਹੜੀ ਟ੍ਰਿਗਰ ਕਰ ਰਹੀ ਆ। ਜੇ ਤੁਹਾਨੂੰ ਇਹ ਸਾਊਂਡ ਦਾ ਪਤਾ ਕੁਝ ਤਾਂ ਦੱਸੋ ਯਾਰ। ਬਾਕੀ ਮੈਂ ਕੰਪਨੀ ਦਾ ਮੇਲ ਪਾਉਣ ਲੱਗਾ ਹਾਂ ਕਿ ਕੀ ਇਸ਼ੂ ਆ। ਸੋ ਇਹਦਾ ਹੱਲ ਹੁਣ ਇਹ ਆ ਜੀ ਕਿ ਇਹਦੀ ਵੀਡੀਓ ਭੇਜਣੀ ਪੈਣੀ ਆਪਾਂ ਨੂੰ ਮੇਨ ਹੈੱਡ ਤੇ ਵੀਡੀਓ ਇਹਦੀ ਜਿਹੜੀ ਨੋਇਸ ਦੀ ਆ ਰਹੀ ਆ ਇਹ ਆਪ ਰਿਕਾਰਡ ਕਰਨਗੇ ਵਿਦ ਵੈਲਿਊ ਵਗੈਰਾ ਜੋ ਵੀ ਸਹੀ ਨਹੀਂ ਆਈਆਂ ਜਾਂ ਜਿਹੜੀਆਂ ਵੀ ਸਿੰਮਾਂ ਵਗੈਰਾ ਚੇਂਜ ਕੀਤੀਆਂ ਉਹ ਸਾਰਾ ਕਰਕੇ ਸੈਗਮੈਂਟ ਪੂਰਾ ਇਹਨਾਂ ਨੂੰ ਇੱਕ ਫਾਈਲ ਬਣਾ ਕੇ ਉੱਥੇ ਭੇਜਣਗੇ। ਫਿਰ ਉਹਨਾਂ ਦੀ ਮੇਲ ਆਏਗੀ ਤੇ ਨਾਲ ਹੀ ਨਾਲ ਉਹ ਇਹਦਾ ਹੈੱਡ ਭੇਜਣਗੇ, ਜਿਹੜਾ ਇੰਜਨ ਦਾ ਹੈੱਡ ਆ ਉਹ ਚੇਂਜ ਹੋਣਾ। ਸੋ ਇਹ ਆ ਬਿਗ ਇਸ਼ੂ ਇੱਥੇ ਕਿ ਬਾਈਕ ਦਾ ਹੁਣ ਹੈੱਡ ਚੇਂਜ ਹੋਣਾ ਵਾ, ਇੰਜਨ ਹੈੱਡ। ਐਂਡ ਇਹ ਇਸ਼ੂ ਕਿਉਂ ਆ ਰਿਹਾ ਮੈਨੂੰ ਨਹੀਂ ਪਤਾ, ਬਿਕੋਜ਼ ਇੰਨਾ ਕੁਛ ਇੱਦਾਂ ਦਾ ਹੈ ਵੀ ਨਹੀਂ ਕਿ ਇੰਨਾ ਰਫ ਟਫ ਜਾਂ ਕੁਛ। ਐਂਡ ਇਹ 2024 ਦੇ ਮੋਸਟਲੀ ਕਈ ਬਾਈਕਾਂ ਦੇ ਵਿੱਚ ਇਹ ਇਸ਼ੂ ਆਇਆ ਵਾ। ਜੇ ਤੁਹਾਡੇ ਵੀ ਬਾਈਕ ਨੂੰ ਆਇਆ ਵਾ, ਤੁਹਾਡੇ ਕੋਲ ਵੀ 2024 ਹਿਮਾਲਯਨ 450 ਸੀਗਾ ਐਂਡ ਜੇ ਉਹ ਇਸ਼ੂ ਆਇਆ ਪਲੀਜ਼ ਮੈਨੂੰ ਕਮੈਂਟ ਕਰਕੇ ਦੱਸਿਓ ਬਰੋ। ਬਹੁਤ ਔਖਾ ਹੋਇਆ ਵੈਸੇ ਦੇਖਣਾ ਮੈਂ ਕਿ ਕੀ ਹੈ। ਬਿਕੋਜ਼ ਜੇ ਮੈਨੂੰ ਤੁਸੀਂ ਦੱਸੋਗੇ ਥੋੜ੍ਹਾ ਬਹੁਤਾ ਕਿ ਤੁਹਾਡੇ ਬਾਈਕ ਨੂੰ ਕਿੱਦਾਂ ਠੀਕ ਕੀਤਾ ਜਾਂ ਤੁਸੀਂ ਹੈ ਨਾ ਰਾਇਲ ਐਨਫੀਲਡ ਵਾਲਿਆਂ ਨੇ ਕਿੱਦਾਂ ਠੀਕ ਕੀਤਾ ਜਾਂ ਤੁਹਾਨੂੰ ਕੀ ਪ੍ਰੋਸੈਸ ਕਰਨਾ ਪਿਆ ਜਾਂ ਮੇਲ ਵਗੈਰਾ ਕੁਝ ਭੇਜਣੀ ਪਈ ਕਿ ਨਹੀਂ ਭੇਜਣੀ ਪਈ, ਮੈਨੂੰ ਪਲੀਜ਼ ਦੱਸੋ। ਬਿਕੋਜ਼ ਇਹ ਬਾਈਕ ਠੀਕ ਕਰੀਏ ਤੇ ਆਪਾਂ ਲੰਬੀ ਰਾਈਡ ਤੇ ਨਿਕਲੀਏ। ਲੈਟਸ ਸੀ ਕੀ ਕਰਦੇ। ਸੋ ਅੱਜ ਹੈ ਜੀ ਤੀਜਾ ਦਿਨ, ਆਪਣੀ ਬਾਈਕ ਹਜੇ ਵੀ ਠੀਕ ਨਹੀਂ ਹੋਈ। ਸੋ ਚੱਲਦੇ ਹਾਂ ਰਾਇਲ ਐਨਫੀਲਡ ਐਂਡ ਦੇਖ ਕੇ ਆਉਂਦੇ ਹਾਂ ਕਿ ਬਾਈਕ ਦਾ ਕੀ ਚੱਲ ਰਿਹਾ ਕੰਮ। ਅੱਜ ਵੀ ਆਪਣੀ ਸਵਾਰੀ ਉਹੀ ਐਕਟਿਵਾ ਤੇ ਚੱਲਦੇ ਹਾਂ ਐਂਡ ਬਾਈਕ ਨੂੰ ਦੇਖ ਕੇ ਆਉਂਦੇ ਹਾਂ ਕਿ ਕੀ ਸੀਨ ਆ ਐਂਡ ਪੁੱਛ ਕੇ ਤੁਹਾਨੂੰ ਅਪਡੇਟ ਕਰਦੇ ਹਾਂ। ਇਹ ਮੈਂ ਸਾਰਾ ਇੱਕੋ ਵਲੌਗ 'ਚ ਕੰਪਲੀਟ ਕਰ ਰਿਹਾ ਕਿ ਬਾਈਕ ਦਾ ਕੀ ਆ। ਰੋਜ਼ ਵਲੌਗ ਦਾ ਮਤਲਬ ਕੋਈ ਤੁੱਕ ਨਹੀਂ ਬਣਦਾ। ਸੋ ਤੁਹਾਨੂੰ ਇੱਕੋ ਵਲੌਗ 'ਚ ਆਪਾਂ ਸਾਰਾ ਦੱਸ ਦੇਣਾ ਕਿ ਬਾਈਕ ਨੂੰ ਕੀ ਇਸ਼ੂ ਐਂਡ ਕੀ ਠੀਕ ਕਰ ਰਹੇ ਨੇ ਉਹ। ਲੈਟਸ ਗੋ। ਐਕਟਿਵਾ ਹੁਣ ਇਹੀ ਆਪਣੀ ਸਵਾਰੀ ਜਿੰਨੇ ਤੱਕ ਆਪਣਾ ਬਾਈਕ ਨਹੀਂ ਹੁੰਦਾ ਠੀਕ। ਐਂਡ ਜਿੱਦਾਂ ਠੀਕ ਹੋ ਗਿਆ ਆਪਾਂ ਰਾਈਡ ਤੇ ਨਿਕਲ ਜਾਣਾ। ਗਰਮੀ ਬਹੁਤ, ਸੂਰਜ ਦੇਵਤਾ ਔਨ ਪੀਕ। ਲੈਟਸ ਗੋ। ਦਰਵਾਜ਼ਾ ਕਰ ਦਈਏ ਬੰਦ। ਲੈਟਸ ਗੋ ਜੀ, ਲੈਟਸ ਗੋ ਜੀ। ਇਹਦਾ ਇਹ ਫਾਇਦਾ ਐਕਟਿਵਾ ਦਾ ਕਿ ਇੱਕ ਹੱਥ ਨਾਲ ਤੁਸੀਂ ਚਲਾ ਸਕਦੇ ਆਰਾਮ ਨਾਲ। ਇੱਧਰੋਂ ਰੇਸ, ਇੱਧਰੋਂ ਬ੍ਰੇਕ, ਕੋਈ ਕਲਚ, ਕੋਈ ਕੁਛ ਨਹੀਂ। तो अपनी बाइक लगी है एंड आई थिंक कल दी खोली नहीं, खोले तो है नट।
ਕਿਉਂਕਿ ਕੱਲ ਆਪਾਂ ਦੁਬਾਰਾ ਪੈਕ ਕਰਕੇ ਇਹਨੂੰ ਸਾਰਾ ਇਹਨਾਂ ਨੇ ਸੋ ਆਵਾਜ਼ ਸੁਣੀ ਸੀ ਬਟ ਸਟਿਲ ਆਵਾਜ਼ ਆ ਰਹੀ ਸੀ। ਅੱਜ ਦੇਖਦੇ ਹਾਂ, ਪੁੱਛਦੇ ਹਾਂ ਮੁੰਡੇ ਨੂੰ ਕਿੱਥੇ ਗਿਆ, ਉਹਨੂੰ ਪੁੱਛਦੇ ਹਾਂ ਕਿ ਕੀ ਠੀਕ ਹੋਇਆ ਕਿ ਨਹੀਂ ਹੋਇਆ। ਮੇਬੀ ਲੁਧਿਆਣੇ ਤੋਂ ਕਿਸੇ ਨੇ ਆਉਣਾ ਸੀਗਾ ਇਹਨੂੰ ਦੇਖਣ, ਮੇਨ ਹੈੱਡ ਤੋਂ। ਦੇਖਦੇ ਹਾਂ, ਪੁੱਛਦੇ ਹਾਂ ਭਾਈ ਨੂੰ ਕੀ ਅਪਡੇਟ ਆ। ਤੇ ਆਪਣੀ ਬਾਈਕ ਦਾ ਹਜੇ ਵੀ ਜਿਹੜੀ ਪ੍ਰੋਬਲਮ ਆ ਹੋਈ ਨਹੀਂ ਯਾਰ, ਸਹੀ ਨਹੀਂ ਹੋਈ। ਮਤਲਬ ਪਤਾ ਨਹੀਂ ਇਹਨਾਂ ਨੂੰ ਕੀ ਆ। ਇਹ ਕਹਿ ਰਹੇ ਆ ਕਿ ਹਾਂ ਜੀ ਇੱਕ ਲੁਧਿਆਣੇ ਬੰਦਾ ਵਾ ਮੇਨ ਜਿਹੜਾ ਵਾ, ਉਹ ਦੱਸ ਰਿਹਾ ਵਾ ਜੀ ਇਹਨੂੰ ਇੰਨਾ ਟਾਈਟ ਕਰ ਲਓ, ਇੰਨਾ ਲੂਜ਼ ਕਰ ਲਓ, ਆਹ ਵਾਲੀ ਸਿਮ ਪਾ ਲਓ, ਉਹ ਵਾਲੀ ਸਿਮ ਪਾ ਲਓ। ਬਟ ਉਹ ਇਸ਼ੂ ਸੋਲਵ ਨਹੀਂ ਹੋ ਰਿਹਾ। ਹੁਣ ਦੁਬਾਰਾ ਉਹਨੂੰ ਮੈਸੇਜ ਕੀਤਾ ਵਾ, ਉਹ ਬੰਦਾ ਦੁਬਾਰਾ ਕਹਿੰਦਾ ਕਿ ਹਾਂ ਵੀ 15-25 ਇੱਦਾਂ ਕੁਛ ਟਾਈਟ ਕਰ ਲਓ ਤੇ ਹੋ ਜਾਏਗਾ। ਹੁਣ ਜੇ ਅੱਜ ਨਹੀਂ ਹੁੰਦਾ ਤੇ ਰਾਇਲ ਐਨਫੀਲਡ ਵਾਲਿਆਂ ਨੂੰ ਪਾਵਾਂਗੇ ਮੇਲ ਕਿ ਵੀ 4 ਦਿਨ, ਤੀਜਾ ਦਿਨ ਹੋ ਗਿਆ ਵਾ। ਚੌਥੇ ਦਿਨ ਆਪਾਂ ਚੌਥੇ ਦਿਨ ਆਪਾਂ ਲਿੱਤੀ ਸੀ ਕਿੰਨਾ ਕੁ ਵਾਰੀ, ਸੋ ਆਲਮੋਸਟ 4 ਦਿਨ ਹੋ ਗਏ ਆਪਾਂ ਨੂੰ। ਜੇ ਤਾਂ ਅੱਜ ਇਸ਼ੂ ਹੋ ਗਿਆ 5 ਵਜੇ ਤੱਕ ਠੀਕ ਆ, ਮੁੰਡਾ ਕਹਿੰਦਾ 5 ਵਜੇ ਆ ਜਾਓ। ਜੇ ਨਹੀਂ ਠੀਕ ਹੁੰਦਾ ਫਿਰ ਜਾਏਗੀ ਰਾਇਲ ਐਨਫੀਲਡ ਵਾਲਿਆਂ ਨੂੰ ਮੇਲ ਐਂਡ ਉਹ ਆਪਣਾ ਬੰਦਾ ਭੇਜਣਗੇ ਇੱਥੇ ਜਿਹੜਾ ਵੀ ਆ ਐਂਡ ਉਹ ਸੈੱਟ ਕਰੇਗਾ, ਨਹੀਂ ਤੇ ਨਵਾਂ ਪਾਰਟ। ਲੈਟਸ ਸੀ ਕੀ ਹੁੰਦਾ ਵਾ, ਕੁਛ ਨਹੀਂ ਪਤਾ ਲੱਗਣ ਦਿਆ। ਹੁਣ ਚੱਲਦੇ ਆ ਘਰ, ਗਰਮੀ ਅੱਗੇ ਬੜੀ। ਸੋ ਬਾਈਕ ਮੈਂ ਲੈ ਆਇਆ ਜੀ ਘਰ। ਐਜ਼ ਯੂ ਕੈਨ ਸੀ ਕਿ ਆਪਣੇ ਪਿੱਛੇ ਆਪਣਾ ਬਾਈਕ ਖੜਾ ਬਲੈਕਵੁੱਡ, ਬਟ ਠੀਕ ਨਹੀਂ ਹਜੇ ਹੋਇਆ। ਠੀਕ ਕਹਿੰਦੇ ਆ ਕਿ ਲੁਧਿਆਣੇ ਤੋਂ ਆਣਗੇ ਮੇਨ ਤੋਂ ਬੰਦਾ ਐਂਡ ਉਹ ਠੀਕ ਕਰਨਗੇ ਐਂਡ ਉਹ ਮੇਬੀ ਸੋਮਵਾਰ ਆਣ, ਮੇਬੀ ਮੰਗਲਵਾਰ ਆਣ। ਅੱਜ ਹੈਗਾ ਜੀ ਫਰਾਈਡੇ, ਵੀਰਵਾਰ। ਅੱਜ ਹੈਗਾ ਜੀ ਥਰਸਡੇ, ਤੇ ਫਰਾਈਡੇ, ਸੈਚਰਡੇ ਤੇ ਸੰਡੇ ਤੇ ਮੰਡੇ ਜਾਂ ਟਿਊਜ਼ਡੇ ਨੂੰ ਹੋਏਗਾ ਠੀਕ। ਲੈਟਸ ਸੀ ਕੀ ਕਰਦੇ ਆ। ਆਈ ਹੋਪ ਜਿੰਨਾ ਕਿ ਤੁਹਾਨੂੰ ਵਲੌਗ 'ਚ ਦਿਖਾਇਆ ਤੁਹਾਨੂੰ ਇਨਫੋਰਮੇਸ਼ਨ ਮਿਲੀ ਹੋਊਗੀ। ਜੇ ਤੁਹਾਡੀ ਵੀ ਬਾਈਕ 'ਚ ਇੱਦਾਂ ਨੋਇਸ ਆ ਰਹੀ ਆ ਤਾਂ ਪਲੀਜ਼ ਤੁਸੀਂ ਵੀ ਰਾਇਲ ਐਨਫੀਲਡ ਵਿਜ਼ਿਟ ਕਰੋ ਐਂਡ ਆਪਣੀ ਬਾਈਕ ਨੂੰ ਠੀਕ ਕਰਾਓ ਜਲਦੀ ਤੋਂ ਜਲਦੀ। ਬਿਕੋਜ਼ ਇਹ 2024 ਦੇ ਵਿੱਚ ਬਾਈਕਸ ਦੇ ਵਿੱਚ, ਹਿਮਾਲਯਸ ਦੇ ਵਿੱਚ ਇਹ ਇਸ਼ੂ ਕਈ ਬਾਈਕਾਂ ਦੇ ਵਿੱਚ ਆਇਆ। ਜੇ ਤੁਹਾਡੀ ਵੀ ਬਾਈਕ 'ਚ ਹੈਗਾ ਤਾਂ ਤੁਸੀਂ ਠੀਕ ਕਰਾਓ। ਸੋ ਆਈ ਹੋਪ ਅੱਜ ਦਾ ਵਲੌਗ ਵਧੀਆ ਲੱਗਾ ਹੋਵੇਗਾ। ਜੇ ਵਧੀਆ ਲੱਗਾ ਪਲੀਜ਼ ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ। ਥੈਂਕ ਯੂ ਸੋ ਮਚ। ਐਂਡ ਅਗਲਾ ਵਲੌਗ ਦੇਖਿਓ ਕਿ ਇਹਨੂੰ ਆਪਾਂ ਪਾਰਟ ਚੇਂਜ ਹੁੰਦਾ ਵਾ, ਰਾਇਲ ਐਨਫੀਲਡ ਤੋਂ ਪਾਰਟ ਇਹਦਾ ਓਰੀਜਨਲ ਆਉਂਦਾ ਵਾ ਕਿ ਇਹਨੂੰ ਠੀਕ ਕਰਦੇ ਹਾਂ।